ਡੌਗੇਟ ਮਹਿੜੂ ਇੱਥੇ ਮੌਜੂਦ ਸੀ ਤੇ ਰਾਤ 10:15 ਵਜੇ ਇੱਕ ਲੜਕੀ ਦਿਵਿਆ ਨਾਂ ਦਾ ਮੈਨੂੰ ਫੋਨ ਆਇਆ ਕਿ ਮੈਨੂੰ 3-4 ਲੜਕੇ ਜਿਹੜੇ ਆ ਪਰੇਸ਼ਾਨ ਕਰ ਰਹੇ ਆ ਤੇ ਮੈਂ ਜਦ ਕਿ ਮੇਰਾ ਆਪਣਾ ਹੋਟਲ ਹੈ ਮੈਂ ਉੱਥੇ ਖੜੀ ਹੋਈ ਹਾਂ ਮੈਨੂੰ ਉਹ ਗਲਤ ਸ਼ਬਦਾਵਲੀ ਯੂਜ਼ ਕਰ ਰਹੇ ਤੇ ਗਾਲੀ ਗਲੋਚ ਕਰ ਰਹੇ ਆ ਤੇ ਤੁਸੀਂ ਜਲਦੀ ਪਲੀਜ਼ ਪਹੁੰਚੋ ਤਾਂ ਮੈਂ 5-7 ਮਿੰਟ ਬਾਅਦ ਹੀ ਮੌਕੇ ਤੇ ਪਹੁੰਚਿਆ ਤਾਂ ਉਹ ਵਾਕਈ ਜਿਹੜੇ ਆ ਨੌਜਵਾਨ ਸੀ ਉਹ ਸ਼ਰਾਬ ਨਾਲ ਰੱਜੇ ਹੋਏ ਸੀ ਪੂਰੇ ਤਾਂ ਉਹਨਾਂ ਗਾਲੀ ਗਲੋਚ ਕਰ ਮੈਂ ਲੜਕੀ ਨੂੰ ਕਿਹਾ ਤੂੰ ਦਰਖਾਸਤ ਦੇ ਸਾਨੂੰ ਲਿਖਤੀ ਉਹ ਦਰਖਾਸਤ ਸਾਨੂੰ ਲਿਖ ਕੇ ਦੇਣ ਲੱਗੀ ਇਹਨਾਂ ਨੇ ਫਿਰ ਉਹਨੂੰ ਸਰੀਰ ਸਾਡੇ ਸਾਹਮਣੇ ਗਾਲੀ ਗਲੋਚ ਕੀਤਾ ਜਦੋਂ ਅਸੀਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਡੇ ਵੀ ਵਰਦੀ ਮਤਲਬ ਪਏ ਨੇ ਬਟਨ ਬੁਟਨ ਤੋੜੇ ਵਰਦੀ ਪਾੜੀ ਸਾਡੇ ਮੇਰੇ ਤੇ ਕਨਾਰ ਲਿਖ ਮੁਲਾਜ਼ਮ ਦੀ ਤਾਂ ਫਿਰ ਅਸੀਂ ਇੱਥੇ ਮੌਕੇ 'ਤੇ ਸਾਡੇ ਐਸ ਐਸ ਪੀ ਸਾਹਿਬ ਨੂੰ ਵੀ ਕਾਲ ਕੀਤੀ ਉਹ ਵੀ ਆ ਗਏ ਤਾਂ ਫਿਰ ਅਸੀਂ ਇਹਨਾਂ ਦੇ ਖਿਲਾਫ਼ ਜੋ ਬਣਦੀ ਕਾਰਵਾਈ ਐਫ ਆਈ ਆਰ ਮੌਕੇ 'ਤੇ ਰਜਿਸਟਰ ਕੀਤੀ ਨਾਮ ਇਹਨਾਂ ਦਾ ਇੱਕ ਗੁਰਵਿੰਦਰ ਸਿੰਘ ਆ ਇੱਕ ਕਰਮਪਾਲ ਸਿੰਘ ਆ ਅਤੇ ਇੱਕ ਸਿਮਰਤ ਸਿੰਘ ਆ ਇਹ ਜਲੰਧਰ ਦੇ ਰਹਿਣ ਵਾਲੇ ਨੇ ਅਤੇ ਇੱਦਾਂ ਹੀ ਹਰ ਰੋਜ਼ ਸਾਨੂੰ ਪਤਾ ਲੱਗਾ ਵੀ ਇਹ ਕਦੀ ਕਿਸੇ ਮੋੜ 'ਤੇ ਸ਼ਰਾਬ ਪੀਂਦੇ ਆ ਕਦੀ ਕਿਤੇ ਪੀਂਦੇ ਆ ਅਤੇ ਰਾਤ ਨੂੰ ਇਹ ਲੋਕਾਂ ਨੂੰ ਬਲੈਕਮੇਲ ਕਰਦੇ ਆ ਆਪਣਾ ਵੀਡੀਓ ਬਣਾ ਕੇ ਵੀ ਤੁਹਾਡੀ ਤੁਸੀਂ ਇੱਥੇ ਕਿਉਂ ਘੁੰਮ ਰਹੇ ਆ ਜੀ ਐਵੇਂ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਤੁਸੀਂ ਕਿਉਂ ਖੋਲ੍ਹੀ ਆ ਥਾਣਾ ਸਤਨਾਮਪੁਰਾ ਅਧੀਨ ਆਉਂਦੀ ਚੌਂਕੀ ਮਹਿੜੂ ਪੁਲਿਸ ਵੱਲੋਂ ਲਾਅ ਗੇਟ ਵਿਖੇ ਇੱਕ ਔਰਤ ਨੂੰ ਗਾਲੀ ਗਲੋਚ ਕਰਨ ਅਤੇ ਪੁਲਿਸ ਨਾਲ ਹੱਥੋਂ ਪਾਈ ਕਰਨ ਦੇ ਆਰੋਪ ਵਿੱਚ 3 ਵਿਅਕਤੀਆਂ ਨੂੰ ਕਾਬੂ ਕਰ ਅਲੱਗ ਅਲੱਗ ਧਰਾਵਾਂ ਤਹਿਤ ਮਾਮਲਾ ਦਰਜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਮੌਕੇ 'ਤੇ ਕਾਬੂ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਗੁਰਵਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਕਰਮਪਾਲ ਸਿੰਘ ਪੁੱਤਰ ਰਤਨ ਸਿੰਘ ਅਤੇ ਸਿਮਰਤ ਸਿੰਘ ਪੁੱਤਰ ਜਗਪ੍ਰੀਤ ਸਿੰਘ ਵਜੋਂ ਹੋਈ ਹੈ ਜੋ ਕਿ 3 ਨੌਜਵਾਨ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਹਨ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ SHO ਰਮਨਦੀਪ ਕੁਮਾਰ ਨੇ ਦੱਸਿਆ ਕਿ ਮਹਿੜੂ ਚੌਂਕੀ ਇੰਚਾਰਜ ਦਰਸ਼ਨ ਸਿੰਘ ਪੱਟੀ ਨੂੰ ਰਾਤ ਕਰੀਬ 10 ਵਜੇ ਲਾਅ ਗੇਟ ਮਹਿੜੂ ਵਿਖੇ ਮਾਈ ਫੇਵਰੇਟ ਸਲੂਨ ਅਤੇ ਮਨਪਸੰਦ ਪਕਵਾਨ ਰੈਸਟੋਰੈਂਟ ਚਲਾਉਣ ਵਾਲੀ ਇੱਕ ਔਰਤ ਦਿਵਿਆ ਪਤਨੀ ਆਸ਼ੂ ਵਾਸੀ ਅਲੀਪੁਰ ਜ਼ਿਲ੍ਹਾ ਜਲੰਧਰ ਜੋ ਕਿ ਲਾਅ ਗੇਟ ਮਹਿੜੂ ਵਿਖੇ ਰੈਸਟੋਰੈਂਟ ਅਤੇ ਸਲੂਨ ਚਲਾਉਂਦੀ ਹੈ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਉਸਦੇ ਰੈਸਟੋਰੈਂਟ 'ਤੇ 3 ਵਿਅਕਤੀਆਂ ਵੱਲੋਂ ਉਸ ਨਾਲ ਗਾਲੀ ਗਲੋਚ ਕੀਤਾ ਜਾ ਰਿਹਾ ਹੈ ਜਿਸ ਤੋਂ ਬਾਅਦ ਚੌਂਕੀ ਮਹਿੜੂ ਦੀ ਪੁਲਿਸ ਪਾਰਟੀ ਵੱਲੋਂ ਜਦੋਂ ਮੌਕੇ 'ਤੇ ਪੁੱਜੀ ਤਾਂ ਉਕਤ ਨੌਜਵਾਨ ਉੱਥੋਂ ਖਿਸਕ ਗਏ ਜਿਸ ਤੋਂ ਬਾਅਦ ਉਕਤ ਔਰਤ ਵੱਲੋਂ ਇੱਕ ਲਿਖਤੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਕੁਝ ਦੇਰ ਬਾਅਦ ਉਕਤ ਨੌਜਵਾਨ ਫਿਰ ਉਸ ਰੈਸਟੋਰੈਂਟ 'ਤੇ ਆਏ ਅਤੇ ਫਿਰ ਉਸ ਨਾਲ ਗਾਲੀ ਗਲੋਚ ਕਰਨ ਲੱਗ ਪਏ ਜਦੋਂ ਪੁਲਿਸ ਪਾਰਟੀ ਵੱਲੋਂ ਉਕਤ ਨੌਜਵਾਨਾਂ ਨੂੰ ਗਾਲੀ ਗਲੋਚ ਕਰਨ ਤੋਂ ਰੋਕਿਆ ਤਾਂ ਉਹਨਾਂ ਵੱਲੋਂ ਸ਼ਰਾਬੀ ਹਾਲਤ ਵਿੱਚ ਪੁਲਿਸ ਪਾਰਟੀ ਉੱਪਰ ਹਮਲਾ ਕਰਦੇ ਹੋਏ ਮੁਲਾਜ਼ਮ ਦੀ ਵਰਦੀ ਦੇ ਬਟਨ ਤੋੜ ਦਿੱਤੇ ਜਿਸ ਕਾਰਨ ਥੋੜ੍ਹੀ ਵਰਦੀ ਵੀ ਫਟ ਗਈ ਜਿਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਉਹਨਾਂ 3 ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ ਚੌਂਕੀ ਇੰਚਾਰਜ ਨੇ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਇਹਨਾਂ ਨੌਜਵਾਨਾਂ ਦੀਆਂ ਪੁਲਿਸ ਕੋਲ ਸ਼ਿਕਾਇਤਾਂ ਆ ਰਹੀਆਂ ਸਨ ਕਿ ਇਹ ਵਿਅਕਤੀ ਰਾਤ ਸਮੇਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਸੀਂ ਮਾਨਯੋਗ SSP ਸਾਹਿਬ ਕਪੂਰਥਲਾ ਮਾਨਯੋਗ SP ਸਾਹਿਬ ਫਗਵਾੜਾ ਅਤੇ ਮਾਨਯੋਗ DSP ਸਾਹਿਬ ਫਗਵਾੜਾ ਇਹਦੀਆਂ ਹਦਾਇਤਾਂ ਅਨੁਸਾਰ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ ਅਸੀਂ ਲਾਅ ਗੇਟ ਮਹਿੜੂ ਇੱਥੇ ਮੌਜੂਦ ਸੀ ਅਤੇ ਰਾਤ 10:15 ਵਜੇ ਇੱਕ ਲੜਕੀ ਦਿਵਿਆ ਨਾਂ ਦਾ ਮੈਨੂੰ ਫੋਨ ਆਇਆ ਕਿ ਮੈਨੂੰ 3-4 ਲੜਕੇ ਜਿਹੜੇ ਆ ਪਰੇਸ਼ਾਨ ਕਰ ਰਹੇ ਆ ਅਤੇ ਮੈਂ ਜਦ ਕਿ ਮੇਰਾ ਆਪਣਾ ਹੋਟਲ ਹੈ ਮੈਂ ਉੱਥੇ ਖੜੀ ਹੋਈ ਹਾਂ ਮੈਨੂੰ ਉਹ ਗਲਤ ਸ਼ਬਦਾਵਲੀ ਯੂਜ਼ ਕਰ ਰਹੇ ਅਤੇ ਗਾਲੀ ਗਲੋਚ ਕਰ ਰਹੇ ਆ ਅਤੇ ਤੁਸੀਂ ਜਲਦੀ ਪਲੀਜ਼ ਪਹੁੰਚੋ ਤਾਂ ਮੈਂ 5-7 ਮਿੰਟ ਬਾਅਦ ਹੀ ਮੌਕੇ 'ਤੇ ਪਹੁੰਚਿਆ ਤਾਂ ਉਹ ਵਾਕਈ ਜਿਹੜੇ ਆ 3 ਨੌਜਵਾਨ ਸੀ ਉਹ ਸ਼ਰਾਬ ਨਾਲ ਰੱਜੇ ਹੋਏ ਸੀ ਪੂਰੇ ਤਾਂ ਉਹਨਾਂ ਗਾਲੀ ਗਲੋਚ ਕਰ ਮੈਂ ਲੜਕੀ ਨੂੰ ਕਿਹਾ ਵੀ ਤੂੰ ਦਰਖਾਸਤ ਦੇ ਸਾਨੂੰ ਲਿਖਤੀ ਉਹ ਦਰਖਾਸਤ ਸਾਨੂੰ ਲਿਖ ਕੇ ਦੇਣ ਲੱਗੀ ਇਹਨਾਂ ਨੇ ਫਿਰ ਉਹਨੂੰ ਸਰੀਰ ਸਾਡੇ ਸਾਹਮਣੇ ਗਾਲੀ ਗਲੋਚ ਕੀਤਾ ਜਦੋਂ ਅਸੀਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਡੇ ਵੀ ਵਰਦੀ ਮਤਲਬ ਪਏ ਨੇ ਬਟਨ ਬੁਟਨ ਤੋੜੇ ਵਰਦੀ ਪਾੜੀ ਸਾਡੇ ਮੇਰੇ ਅਤੇ ਕਨਾਰ ਇੱਕ ਮੁਲਾਜ਼ਮ ਦੀ ਤਾਂ ਫਿਰ ਅਸੀਂ ਇੱਥੇ ਮੌਕੇ 'ਤੇ ਸਾਡੇ SHO ਸਾਹਿਬ ਨੂੰ ਵੀ ਕਾਲ ਕੀਤੀ ਉਹ ਵੀ ਆ ਗਏ ਤਾਂ ਫਿਰ ਅਸੀਂ ਇਹਨਾਂ ਦੇ ਖਿਲਾਫ਼ ਜੋ ਬਣਦੀ ਕਾਰਵਾਈ FIR ਮੌਕੇ 'ਤੇ ਰਜਿਸਟਰ ਕੀਤੀ ਸਰ ਕੋਈ ਨਾਮ ਵਗੈਰਾ ਕੋਈ ਪਹਿਚਾਣ ਵਗੈਰਾ ਹੋਈ ਹੋਵੇ ਨਾਮ ਇਹਨਾਂ ਦਾ ਇੱਕ ਗੁਰਵਿੰਦਰ ਸਿੰਘ ਆ ਇੱਕ ਕਰਮਪਾਲ ਸਿੰਘ ਆ ਅਤੇ ਇੱਕ ਸਿਮਰਤ ਸਿੰਘ ਆ ਇਹ ਜਲੰਧਰ ਦੇ ਰਹਿਣ ਵਾਲੇ ਨੇ ਅਤੇ ਇੱਦਾਂ ਹੀ ਹਰ ਰੋਜ਼ ਨੂੰ ਸਾਨੂੰ ਪਤਾ ਲੱਗਾ ਵੀ ਇਹ ਕਦੀ ਕਿਸੇ ਮੋੜ 'ਤੇ ਸ਼ਰਾਬ ਪੀਂਦੇ ਆ ਕਦੀ ਕਿਤੇ ਪੀਂਦੇ ਆ ਅਤੇ ਰਾਤ ਨੂੰ ਇਹ ਲੋਕਾਂ ਨੂੰ ਬਲੈਕਮੇਲ ਕਰਦੇ ਆ ਆਪਣਾ ਵੀਡੀਓ ਬਣਾ ਕੇ ਵੀ ਤੁਹਾਡੀ ਤੁਸੀਂ ਇੱਥੇ ਕਿਉਂ ਘੁੰਮ ਰਹੇ ਆ ਜੀ ਐਵੇਂ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਜੀ ਤੁਸੀਂ ਕਿਉਂ ਖੋਲ੍ਹੀ ਆ ਜਦਕਿ ਅਸੀਂ ਇੱਦਾਂ ਦਾ 11 ਵਜੇ ਦਾ ਟਾਈਮ ਨਿਸ਼ਚਿਤ ਕੀਤਾ ਹੋਇਆ ਦੁਕਾਨਾਂ ਦਾ ਮਾਨਯੋਗ SSP ਸਾਹਿਬ SP ਸਾਹਿਬ ਫਗਵਾੜਾ DSP ਸਾਹਿਬ ਫਗਵਾੜਾ ਜੀ ਵੱਲੋਂ ਚਲਾਈ ਗਈ ਜਿਹੜੀ ਮਹਿਮ ਹੈ ਰਾਤ ਨੂੰ ਅਸੀਂ ਨਾਕਾ ਲਾਇਆ ਹੋਇਆ ਸੀਗਾ ਨਸ਼ਿਆਂ ਦੇ ਖਿਲਾਫ਼ ਜਿਹੜੇ ਸ਼ਰਾਰਤੀ ਅਨਸਰ ਭੈੜੇ ਪੁਛ ਉਹਨਾਂ ਦੇ ਖਿਲਾਫ਼ ਅਤੇ ਸਾਨੂੰ ਇੱਕ ਲੜਕੀ ਦੀ ਕਾਲ ਆਈ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਮੁੰਡੇ ਜਿਹੜੇ ਨੇ ਉਹ ਤੰਗ ਪਰੇਸ਼ਾਨ ਕਰ ਰਹੇ ਨੇ ਉਹਨਾਂ ਨੂੰ
तो उन्होंने धमकियां दे रहे हैं, गाली गलोच कर रहे हैं। तो असं मौके पर गए जिथे तीन लड़के उन्होंने मिसबिहेव कर रहे थे। तो फिर उत्थे मौके पर जाके असीं जदों देखिया वो पुलिस नाल भी उन्होंने मिसबिहेव किया, माड़ा वर्ताव किया। तो फिर असीं जिहड़ी मौके पर बंदी कार्रवाई वो जगह ट्रीटमेंट प्लांट उन्होंने अपना एक रेस्टोरेंट है, वो जिहड़ी लेडी है ते वो आप हसबैंड वाइफ जिहड़े वो चला रहे ने उन्हूं उस रेस्टोरेंट ने ते उहदे ओनर ने। तो उस उहदे बाहर जिहड़ी ये घटना जिहड़ी वापरी है, ये जिहड़े मुंडे ने पहले भी काफ़ी साडी निगाह दे विच आए कि सानूं कईआं ने दस्सिया कि उन्हां दी वीडियो बना के ते उन्हां नूं थोड़ा जिहा तंग परेशान कर रहे ने, पहले भी ये साडी मतलब आईआं साडे सामने। गल्लां की सर, ये लड़कियां दी वीडियो वगैरह बना के की ब्लैकमेल करदे सी उन्हां नूं? देखो वेरीफाई कर रहे हैं, बाकी जो भी तफ्तीश में पहचान हुई है ना भी सर कौन है कितने दे रहन वाले सारे ए गुरविंदर सिंह हैगे ने, एक करमपाल सिंह ने ते सिमरतपाल सिंह ने, जिहड़े तिन्ने जलंधर दे ने रहन वाले। ते की सर कार्रवाई कीती जा रही है? जो भी मौके ते बंदी कार्रवाई है ते बाकी तफ्तीशां मल विच लिया के सी अपनी पूरी कर दी। जदों पुलिस उत्थे मौके ते गई उदों इन्हां ने मिसबिहेव कीता पुलिस नाल भी? हां जी। ते की सर कार्रवाई कीती जा रही है? एफ आई आर दर्ज करती, मौके पर कोई डिले नहीं किया, बाकी जी बंदी कार भी।